गुरु नानक मिशन नेत्रहीन बिरध आश्रम फगवाड़ा एक ऐसा आश्रम है जिथे उन्हां व्यक्तियां दे अधूरे पए सपने साकार करन दी कोशिश कीती जा रही है जिन्हां नूं बचपन या बाद दे कारना करके ए दुनिया देखनी नसीब नहीं हो रही। इस आश्रम विच जिथे अजिहे बदकिस्मत अते अभागे इंसानां नूं रोटी कपड़ा अते मकान नसीब करवाया जा रहा है उत्थे उन्हां नूं हीन भावना तों बचाउण लई आम इंसानां वर्गियां गतिविधियां करवा के हौसले बुलंद करन दा वी सार्थक उपराला कीता जांदा है। इस लड़ी तहत नेत्रहीन खिडारियां दियां राजस्थान अते पंजाब दियां टीमां विचकार क्रिकेट दा मैच करवाया गया जो अपने ही अंदाज अते नवेकले ढंग नाल होण करके मनोरंजन भरपूर रहा। इस क्रिकेट मैच दा उद्घाटन उग्गे समाज सेवी सरदार बलबीर सिंह चिक्का वल्लों प्रबंधकां अते इलाका निवासियां दी हाजरी विच कीता गया। आश्रम दे मुख प्रबंधक सरदार मुख्तियार सिंह जी वल्लों सरदार बलबीर सिंह चिक्का अते उसदे साथियां दा गुरु घर दी बख्शीश सिरोपाओ दे के मान सम्मान कीता गया। मैच तो स्पष्ट खुश नजर आ रहे सरदार बलबीर सिंह चिक्का ने साडे रिपोर्टर सरदार अवतार सिंह गोविंदपुरी नाल अपनी प्रसन्नता दा इजहार करदे हुए कहा कि गुरु नानक मिशन नेत्रहीन बिरध आश्रम सपरोड़ नंगल एक एहो जी संस्था है इत्थे सेवा दे बहुत ही वड्डे कार्ज हो रहे ने। इस संस्था वल्लों करवाए जा रहे सालाना खेड टूरनामेंट दा उद्घाटन करन दा मैनू मौका मिलिया है। मैं अपने आप नूं बहुत ही वडभागा समझदा हाँ। इन्हां नेत्रहीन खिडारियों के खेड प्रदर्शन तो बाद मैं महसूस किया है बाकी खिडारियों नूं सहूलतां दित्तियां जा रही ने। अगर असी इन्हां खिडारियों नूं उह सुख सहूलतां उह सहयोग इन्हां खिडारियों नूं भी दित्ता जाए तो मैं समझदा हाँ कि ये खिडारी भी खेड जगत विच अपना नाम चमका सकते हैं। मैं इन्हां खिडारियों की शरीरक तंदुरुस्ती अते लंबी उम्र की कामना करता हाँ। नाल दी नाल मैं इत्थों दे प्रबंधकां दा मुख तौर पर सरदार मुख्तियार सिंह जी मैनेजर साहब जिन्हां दी बहुत ही सुचज्जी अगवाई इन्हां दी देख रेख हेठ बहुत ही सुचज्जे ढंग नाल इत्थे रह रहे नेत्रहीन बच्चे बेसहारा बिरध बड़े ही सुचज्जे ढंग नाल इन्हां दी सेवा हो रही है। मैं समूह गुरु नानक नाम देवा संगत नूं अपील करदा कि आओ आपां इन्हां खिडारियों नूं वध तो वध हल्लाशेरी दे के इन्हां दी मायक सहायता करके इन्हां तों इन्हां दे विच आ रही हीन भावना नूं खत्म कर दईए तां कि ये भी महसूस कर सकन कि बाकी खिडारियों वांग ये भी अपना नाम दुनिया भर च चमका सकन। अंत विच मैं बलबीर सिंह चिक्का समूह गुरु नानक नाम लेवा संगत नूं अपील करदा हाँ कि आओ इस आश्रम नूं आपां वध तो वध सहयोग दईए। वाहिगुरू जी का खालसा ਵਾਹਿਗੁਰੂ ਜੀ ਕੀ ਫਤਿਹ। ਸਵੇਰ ਵੇਲੇ 3 ਰੋਜ਼ ਤੋਂ ਚੱਲ ਰਹੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਜਿਸ ਉਪਰੰਤ ਪਾਠੀ ਸਿੰਘਾਂ ਵੱਲੋਂ ਸਰਬੱਤ ਦੇ ਭਲੇ ਲਈ ਉਸ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਗਈ। ਕੀਰਤਨ ਦਰਬਾਰ ਦੀ ਸ਼ੁਰੂਆਤ ਭਾਈ ਜੀਤ ਸਿੰਘ ਜੀ ਅਤੇ ਭਾਈ ਦਵਿੰਦਰ ਸਿੰਘ ਜੀ ਦੇ ਜਥੇ ਵੱਲੋਂ ਇਲਾਹੀ ਬਾਣੀ ਦੇ ਮਨੋਹਰ ਕੀਰਤਨ ਰਾਹੀਂ ਕੀਤੀ ਗਈ। ਦੇ ਹੋ ਰਹੇ
ਸਲਾਨਾ ਸਮਾਗਮ ਦੇ ਦੂਸਰੇ ਦਿਨ ਨਸ਼ਾ ਛੁਡਾਓ ਕੈਂਪ ਦਾ ਆਯੋਜਨ ਕੀਤਾ ਗਿਆ ਤਾਂ ਕਿ ਨਸ਼ਿਆਂ ਦੀ ਦਲਦਲ ਵਿੱਚ ਫਸੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਨਿਜਾਤ ਦਵਾ ਕੇ ਨਿਰੋਏ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਚਲਦੇ ਸਮਾਗਮ ਦੀ ਕੜੀ ਨੂੰ ਹੋਰ ਉਸਾਰੂ ਪਾਸੇ ਵੱਲ ਤੋਰਦੇ ਹੋਏ ਅੱਖਾਂ ਦੇ ਮੁਫ਼ਤ ਚੈੱਕਅਪ ਕੈਂਪ ਦੇ ਨਾਲ ਨਾਲ ਮੁਫ਼ਤ ਹੋਮਿਓਪੈਥੀ ਕੈਂਪ ਦਾ ਵੀ ਆਯੋਜਨ ਕੀਤਾ ਗਿਆ, ਜਿੱਥੇ ਆਸ਼ਰਮ ਵੱਲੋਂ ਲੋੜਵੰਦ ਮਰੀਜ਼ਾਂ ਨੂੰ ਮੁਫ਼ਤ ਦਵਾਈਆਂ ਦਿੱਤੀਆਂ ਗਈਆਂ। ਸੁਰਜੀਤ ਸਿੰਘ ਹੀਰਾਪੁਰੀ ਸੰਗੀਤ ਅਕੈਡਮੀ ਦੇ ਬੱਚਿਆਂ ਵੱਲੋਂ ਤੁਰਕੀ ਬਾਣੀ ਦਾ ਗਾਇਨ ਸਭ ਦੇ ਮਨ ਨੂੰ ਪਾ ਗਿਆ, ਜੋ ਸੰਗਤ ਨੇ ਕੋਈ ਅੱਧੇ ਘੰਟੇ ਤੱਕ ਸਰਵਣ ਕੀਤਾ। ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਪਿੰਡ ਸਪਰੌੜ ਨੰਗਲ ਜੀ ਟੀ ਰੋਡ ਫਗਵਾੜਾ ਦੀ ਸੰਗੀਤ ਅਕੈਡਮੀ ਦੇ ਬੱਚਿਆਂ ਵੱਲੋਂ ਕੀਤਾ ਕੀਰਤਨ ਸਲਾਣਾ ਯੋਗ ਸੀ, ਜਿਸ ਲਈ ਪ੍ਰਬੰਧਕ ਅਤੇ ਸੰਗੀਤ ਅਧਿਆਪਕ ਵਿਦਾਈ ਦੇ ਪਾਤਰ ਹਨ। ਭਾਈ ਹਰਜੋਤ ਸਿੰਘ ਜ਼ਖਮੀ ਦੇ ਜਥੇ ਵੱਲੋਂ ਵੀ ਅਕਾਲ ਪੁਰਖ ਦੀ ਉਸਤਤ ਅਤੇ ਜੀਵਨ ਕਲਿਆਣ ਨਾਲ ਸੰਬੰਧਿਤ ਗੁਰਬਾਣੀ ਸ਼ਬਦਾਂ ਦਾ ਰਸਪਿੰਨਾ ਕੀਰਤਨ ਕੀਤਾ ਗਿਆ। ਭਾਈ ਸਿਤਾਰਾ ਸਿੰਘ ਜੀ ਦੇ ਜਥੇ ਵੱਲੋਂ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ ਸਰਸ਼ਾਰ ਕੀਤਾ ਗਿਆ ਅਤੇ ਮਨੁੱਖੀ ਜੀਵਨ ਨੂੰ ਸੇਵਾ ਪ੍ਰਤੀ ਸਮਰਪਿਤ ਰਹਿਣ ਲਈ ਪ੍ਰੇਰਿਆ ਗਿਆ। ਭਾਈ ਦਵਿੰਦਰ ਸਿੰਘ ਸੋਢੀ ਲੁਧਿਆਣੇ ਵਾਲਿਆਂ ਦੇ ਕੀਰਤਨੀ ਜਥੇ ਵੱਲੋਂ ਕੋਈ ਇੱਕ ਘੰਟੇ ਤੱਕ ਗੁਰਬਾਣੀ ਦੇ ਮਨੋਹਰ ਕੀਰਤਨ ਰਾਹੀਂ ਸੰਗਤ ਨੂੰ ਗੁਰੂ ਸ਼ਬਦ ਨਾਲ ਜੋੜਿਆ ਗਿਆ। 27ਵੇਂ ਸਲਾਨਾ ਸਮਾਗਮ ਦੇ ਤਿੰਨੋ ਦਿਨ ਬਾਬੇ ਨਾਨਕ ਦਾ ਲੰਗਰ ਸੇਵਾਦਾਰਾਂ ਵੱਲੋਂ ਨਿਰਵਿਘਨ ਚਲਾਇਆ ਗਿਆ, ਜਿਸ ਦੀ ਸੇਵਾ ਵਿੱਚ ਨੌਜਵਾਨਾਂ ਵੱਲੋਂ ਵੱਧ ਚੜ ਕੇ ਹਿੱਸਾ ਲਿਆ ਗਿਆ। ਇਸ ਆਸ਼ਰਮ ਦੀ ਇਲਾਕੇ ਭਰ ਵਿੱਚ ਕਾਫੀ ਮਾਨਤਾ ਹੋਣ ਕਰਕੇ ਵੱਡੀ ਗਿਣਤੀ ਵਿੱਚ ਸੰਗਤ ਹਰ ਸਾਲ ਹਾਜ਼ਰੀ ਭਰਦੀ ਹੈ ਅਤੇ ਗੁਰੂ ਨਾਨਕ ਨੇਤਰਹੀਣ ਬਿਰਧ ਆਸ਼ਰਮ ਦੀ ਮਾਇਕ ਸਹਾਇਤਾ ਕਰਨ ਦੇ ਨਾਲ ਨਾਲ ਗੁਰੂ ਘਰ ਦੀ ਖੁਸ਼ੀਆਂ ਵੀ ਪ੍ਰਾਪਤ ਕਰਦੀ ਹੈ। ਅੰਤ ਵਿੱਚ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਸਪਰੌੜ ਨੰਗਲ ਦੇ ਮੁੱਖ ਸੰਚਾਲਕ ਭਾਈ ਮੁਖਤਿਆਰ ਸਿੰਘ ਜੀ ਨੇ ਸਾਡੇ ਰਿਪੋਰਟਰ ਸਰਦਾਰ ਅਵਤਾਰ ਸਿੰਘ ਗੋਬਿੰਦਪੁਰੀ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਜੀ ਟੀ ਰੋਡ ਸਪਰੌੜ ਨੰਗਲ ਫਗਵਾੜਾ ਵਿਖੇ ਹਾਈਵੇ ਰੋਡ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉਸ ਆਸ਼ਰਮ ਵਿੱਚ ਤਕਰੀਬਨ 100 ਦੇ ਲਾਗੇ ਨੇਤਰਹੀਣ ਬੱਚੇ, ਹੈਂਡੀਕੈਪ ਬੱਚੇ, ਯਤੀਮ ਬੱਚੇ ਰਹਿ ਰਹੇ ਨੇ ਅਤੇ ਉਹਨਾਂ ਵੱਲੋਂ ਗੁਰੂ ਪਿਆਰੀ ਸਾਧ ਸਿੰਘ ਜੀ ਪ੍ਰਬੰਧਕਾਂ ਵੱਲੋਂ ਪਰਸੋਂ ਤੋਂ 4 ਤਰੀਕ ਤੋਂ ਲੈ ਕੇ 5-6 ਨੂੰ ਜੋ ਗੁਰੂ ਪਿਆਰੀ ਸਾਧ ਸਿੰਘ ਜੀ ਨੇਤਰਹੀਣ ਬੱਚਿਆਂ ਦੇ ਰਾਜਸਥਾਨ ਅਤੇ ਪੰਜਾਬ ਦੇ ਟੀਮਾਂ ਦੇ ਕ੍ਰਿਕਟ ਮੈਚ ਕਰਵਾਏ ਗਏ ਨੇ। ਉਹਨਾਂ ਦੇ ਵਿੱਚ ਅੱਜ ਜਿਹੜਾ ਰਾਜਸਥਾਨ ਆ ਉਹਨਾਂ ਨੇ ਬੱਲੇਬਾਜ਼ੀ ਮਾਰੀ ਆ ਔਰ ਰਾਜਸਥਾਨ ਨੇ 11,000 ਰੁਪਏ ਦਾ ਇਨਾਮ ਜੋ ਹਾਸਿਲ ਕੀਤਾ ਹੈ। ਪੰਜਾਬ ਦੀ ਟੀਮ ਨੂੰ ਉਹਨਾਂ ਨੇ ਹਾਰ ਦਵਾਈ ਹੈ। ਅੱਜ ਉਹਨਾਂ ਨੂੰ ਇੱਥੋਂ ਸਰੋਪਾ ਔਰ ਨਾਲ ਉਹਨਾਂ ਦੀ ਸ਼ੀਲਡ ਉਹਨਾਂ ਨੂੰ ਦਿੱਤੀ ਗਈ ਹੈ। ਇਸ ਆਸ਼ਰਮ ਦੇ ਸੰਬੰਧ ਵਿੱਚ ਗੁਰੂ ਪਿਆਰੀ ਸਾਧ ਸਿੰਘ ਜੀ ਹਰ ਸਾਲ ਤਕਰੀਬਨ ਅੱਖਾਂ ਦਾ ਕੈਂਪ ਲੱਗਦਾ ਹੈ। ਤਕਰੀਬਨ 500-600 ਬੰਦਿਆਂ ਦਾ ਅੱਜ ਅੱਖਾਂ ਦਾ ਚੈੱਕਅਪ ਹੋਇਆ ਹੈ। ਉਹਦੇ ਵਿੱਚੋਂ ਡਾਕਟਰ ਸਾਹਿਬ ਦੇ ਦਾਸ ਨੂੰ ਨਹੀਂ ਮਿਲੇ, ਉਹਨਾਂ 'ਚ ਪਤਾ ਕਰਾਂਗੇ ਕਿ ਤਕਰੀਬਨ ਕਿੰਨੇ ਉਹਨਾਂ ਦੇ ਓਪਰੇਸ਼ਨ ਹੋਣੇ ਨੇ। ਅੱਜ ਹੀ ਤਕਰੀਬਨ ਉਹ 2 ਵਜੇ ਤੋਂ ਓਪਰੇਸ਼ਨ ਵਿੱਚ ਸ਼ੁਰੂ ਨੇ ਅਤੇ ਨਾਲ ਦੀ ਨਾਲ ਡਾਕਟਰ ਸੰਦੀਪ ਹੋਮਿਓਪੈਥੀ ਕੈਂਪ ਵੀ ਲੱਗਾ ਹੈ। ਡਾਕਟਰ ਸਾਹਿਬ ਨੇ ਵੀ ਕਾਫੀ ਲੋਕਾਂ ਨੂੰ ਇੱਥੇ ਆਸ਼ਰਮ ਵੱਲੋਂ ਫ੍ਰੀ ਦਵਾਈਆਂ ਮੁਹੱਈਆ ਕੀਤੀਆਂ ਨੇ। ਆਸ਼ਰਮ ਦੇ ਪ੍ਰਬੰਧਕਾਂ ਵੱਲੋਂ ਜਿੰਨਾ ਵੀ ਸਾਰਾ ਇਹ ਕਾਰਜ ਹੋਇਆ ਹੈ, ਇਹ ਬੜਾ ਸ਼ਲਾਘਾਯੋਗ ਕਾਰਜ ਹੈ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਕਿਸੇ ਵੀ ਕਿਤੇ ਕੋਈ ਨੇਤਰਹੀਣ ਬੱਚਾ ਹੋਵੇ, ਕੋਈ ਹੈਂਡੀਕੈਪ ਬੱਚਾ ਹੋਵੇ, ਕੋਈ ਯਤੀਮ ਬੱਚਾ ਹੋਵੇ, ਕੋਈ ਗਰੀਬ ਬੱਚਾ ਵੀ ਹੋਵੇ, ਇਹ ਆਸ਼ਰਮ ਇੱਦਾਂ ਦੇ ਬੱਚਿਆਂ ਨੂੰ ਤਤਪਰ ਹੈ ਕਿ ਉਹਨਾਂ ਨੂੰ ਬੱਚਿਆਂ ਨੂੰ ਖੜ੍ਹਾ ਕੀਤਾ ਜਾਵੇ ਉਹਨਾਂ ਦੇ ਪੈਰਾਂ 'ਤੇ, ਤਾਂ ਕਿ ਕੋਈ ਵੀ ਨੇਤਰਹੀਣ ਬੱਚਾ ਫੁੱਟਪਾਥ 'ਤੇ ਕੋਈ ਰੁੜਦਾ ਨਾ ਫਿੜੇ। ਸਾਰਿਆਂ ਨੂੰ ਇਸ ਆਸ਼ਰਮ ਵੱਲੋਂ ਸੱਦਾ ਹੈ, ਕੋਈ ਜਾਤ ਹੋਵੇ, ਕੋਈ ਪਾਤ ਹੋਵੇ, ਸਾਰਿਆਂ ਨੂੰ ਇੱਥੇ ਬਾਬੇ ਨਾਨਕ ਦੇ ਘਰ ਵਿੱਚ ਰੱਖਿਆ ਜਾਂਦਾ ਹੈ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।